गुड मॉर्निंग एवरीबॉडी, किवन से सारे ऐसे तो ठीक हाँ। कल वाला व्लॉग बिल्कुल ख़त्म नहीं कर पाई मैं, सो मैं उसी का ही अगे कंटिन्यू करूँगी। कल होया कि कल असी ना पूरा दिन बड़े सारे कमोकारा विच लगे रहे, सो कमोकारा विच लगे होने करके असी बहुत थक गए। फिर शाम नू कमोकारा विच बिजी सी कल असी, फिर कल असी शाम नू पार्टी ते गए। पार्टी ते आन तो बहुत आपां बहुत लेट तो नहीं हुए, पर बच्चे बहुत क्रैंकी हो गए सीगे। सो अज सवेरे सवेरे मनप्रीत ने अपनी डैडी ड्यूटीज करती, बच्चा नू की कराया कुछ भी नहीं किया। अच्छा। सिर्फ आलू का मिक्सचर बनाया, टोस्टर विच मैं पाया। सो मनप्रीत ने आलू का मिक्सचर बना के आलू ब्रेड दे विच सैंडविच जा बना के वो करके रखता, फिर मैं टोस्टर विच पाया। चप्पल सीधी की पान तो पहला भी बोल दे सारे काम जेड़े मैं इन्ने ज्यादा एक्सटेंसिव किते ने सब पासे करके मैं टोस्ट बनाया एक। तुझे आलू ही बालने में माइक्रोवेव छोड़ के किता। रोज दोनों बच्चे नु उठाना, क्या ना डायपर चेंज करना, ना ब्रश करवाना, इन्हें इथे लाके सेटल करना, ब्रेकफास्ट बनाना। मैं भी हो गया, अप्रिशिएट कर चुका है दोनों। मगर लेकिन लेकिन अपडेट विच की है कि जिप्पी ने आके टोस्टर च ब्रेड रख दी चाह बना के पिला रही हूं चंद्रक वाली। मम्मी का लंच तो कितने लैके चले, सानू कितने लैके चलो कितने लेके चले हैं? थाई फूड। लुक एट द वेदर टुडे, कितना सनी है, कितना ब्राइट है। साडे गरम गरम कपड़े आज सारे उतर गए हैं, ते आज असी सिर्फ फुल शर्ट दियाँ फुल बांह दियाँ शर्ट्स विच आ आरा रुसके उत्थे बैठी हुई है, क्योंकि यान आरा नू परेशान कर रहा है, इस करके उत्थे रुस के बैठी हुई है। तो मैं कियान दे पिछे पिछे फिर रही हूँ नाल नाल। वैक्यूम, गुड बॉय, चलो नाल थोड़ा थोड़ा काम कर रही हूँ। कपड़े धोने पाए, थोड़ा बहुत काउंटर साफ किया, काउंटर हाले भी भरे होया है। हाँ चलो चलो, मैनू ना पूरा उही वाला टाइम याद आ रहा जदों इस पैरामैटा तो इस घर विच मूव होए सीगे। तो सब तो पहला मैं ग्लासेस पैक करने शुरू किए थे। डब्बा नंबर 1 पैक। बेबी हाउ आर यू फीलिंग अबाउट इट? हाउ आर यू फीलिंग अबाउट इट? आई एम फीलिंग वेरी बॉक्स्ड अप। बॉक्स्ड अप। तो साडा प्लान यह है कि यह जरा फ्रेजाइल समान हैगा ये आप चक के साडे जिहड़े फ्रेंड्स जिधर अस मूव हो रहे हैं उधर वाली साइड से जो साडे फ्रेंड्स है एक दो डब्बे उन्हों वाल एक दो डब्बे दीदी उरा वाल रखाने जो इदा के डेलीकेट समान दे हैं ताकि साढ़े जिस दिन असी मूव करना है उस दिन साढ़े मल्टीपल चक्कर बचन। जिस दिन साडा उधर वाली साइड तो चक्कर लग गया असी डब्बा नाल पैक करके लै जाना। आई थिंक मेरे साढ़े मोस्ट गेड़े लगन गए कि वास्ते साढ़े मोस्ट गेड़े किस चीज़ वास्ते लगन गए? हर वो चीज़ें जी तो भूल जाएंगी। ओ ए रह गया, ओ उत्थे पे, ओ रह गया जी। नहीं, अपार्ट फ्रॉम दो चीज़ों मतलब वो होनी है मे बी। प्लांट्स, प्लांट्स सब तो ज्यादा गेड़ियां लगनी है पौद्यां वास्ते, क्योंकि ये प्यार नाल चक के लेके जाने पड़े। और जे एक भी टुटिया तो मैं उस बंदे दियां हड्डियां तोड़ देनी हां। मजाक कर रही हां। ते ओही हड्डियां नु बाजो खाद दी तरह पा देना फर्टिलाइजर वास्ते, फर्टिलाइजर ताकि जल्दी उगण पौधे। चलो लेट्स गो। वेयर इज की? चलो चलो लेट्स गो। होल्ड कैंस वाटर बॉटल। Ready to leave? After party. Wait, are we going to party? Yes. We are going to after party. Bye, Kian. Bye.
ਬਾਏ ਆਰਾ। ਅਸੀਂ ਆਉਣ ਤੋਂ ਪਹਿਲਾਂ ਨਾ ਆਰਾ ਵਾਸਤੇ ਸੱਬੇ ਲਿੱਤਾ, ਬਿਕੋਜ਼ ਆਰਾ ਫਰਾਈਡ ਰਾਈਸ ਖਾਂਦੀ ਨਹੀਂ ਆ, ਅਤੇ ਕਿਆਨ ਦੇ ਵਿੱਚ ਐਡਾ ਜਲੂਸ ਕੱਢਿਆ, ਇਹਨੇ ਅੱਧਾ ਆਪਣੇ ਵਾਸਤੇ ਕਢਵਾ ਕੇ ਰੱਖ ਲਿਆ ਅਤੇ ਖਾਂਦਾ ਪਿਆ ਨਹੀਂ ਆ। ਬਾਂਦਰ ਜਿਹਾ ਪੂਰੇ ਰਸਤੇ ਇਹ ਸੱਬੇ ਤੋਂ ਲੈ ਕੇ ਰੈਸਟੋਰੈਂਟ ਤੱਕ ਰੋਂਦਾ ਆਇਆ ਕਿ ਮੈਨੂੰ ਦਿਓ, ਮੈਨੂੰ ਦਿਓ, ਮੈਨੂੰ ਦਿਓ। ਤੈਨੂੰ ਲੱਗਦਾ ਕਿ ਏਰੀਜ਼ ਹੈ, ਟਿਪੀਕਲ ਏਰੀਜ਼ ਹੈ। ਹੁਣ ਤੈਨੂੰ ਖਿੱਚ ਖਿੱਚ ਕੇ ਬੋਲ ਰਹੀ ਸੀਗੀ ਕਿ ਟਿਪੀਕਲ ਏਰੀਜ਼ ਹੈ, ਹੁਣ ਤੈਨੂੰ ਪਤਾ ਚੱਲਾ ਕਿ ਵਟ ਆਈ ਹੈਵ ਟੂ ਡੀਲ ਵਿਦ। ਸੋ ਵਟ ਐਵਰ ਯੂ ਸੀ ਐਂਡ ਫੀਲ ਵਿਦ ਹਿਮ, ਕਿ ਕਿੰਨਾ ਜ਼ਿੱਦੀ ਹੈ, ਕਿੰਨਾ ਕਰੈਂਕੀ ਹੈ, ਕਿੰਨਾ ਹਰ ਚੀਜ਼ ਨੂੰ ਤੰਗ ਕਰਦਾ ਹੈ, ਦੈਟਸ ਵਟ ਆਈ ਡੀਲ ਵਿਦ ਐਸ ਵੈਲ। ਐਕੁਆਰੀਅਸ ਵਰਗੇ ਸੰਤ ਹੀ ਨਹੀਂ ਹੈ ਜਿਹੜਾ ਕਿਸੇ ਨਾਲ ਵੀ ਡੀਲ ਕਰ ਲੈਂਦੇ ਆ। ਤੈਨੂੰ ਜੋ ਹੁਣ ਪਤਾ ਚੱਲ ਰਿਹਾ ਨਾ ਕਿ ਕਿਆਨ ਨੂੰ ਸਾਹਮਣਾ ਕਿੰਨਾ ਔਖਾ ਹੈ, ਤੂੰ ਦੇਖ ਤੈਨੂੰ ਸਾਹਮਣਾ ਕਿੰਨਾ ਔਖਾ ਹੋਏਗਾ ਮੇਰੇ ਵਾਸਤੇ। ਖਾਣਾ ਪੀਣਾ ਡਨ, ਡੱਬੇ ਪੈਕਿੰਗ ਡਨ, ਵੀਕੈਂਡ ਡੂ ਸਮਥਿੰਗ ਮੰਪੇ। ਪਤਾ ਮੈਂ ਕੀ ਸੋਚ ਰਹੀ ਹਾਂ, ਜਾਣ ਤੋਂ ਪਹਿਲਾਂ ਨਾ ਜਿੰਨੇ ਵੀ ਵੀਕੈਂਡਸ ਹੈ ਇੱਦਾਂ ਹੀ ਆਪਣੀਆਂ ਜਿਹੜੀਆਂ ਛੋਟੀਆਂ ਛੋਟੀਆਂ ਜਗ੍ਹਾਵਾਂ ਹੈ ਨਾ ਇੱਕ ਵਾਰੀ ਰੀਵਿਜ਼ਿਟ ਕਰੀਏ, ਠੀਕ ਹੈ। ਅੱਜ ਜਿੱਦਾਂ ਇੱਥੇ ਹੋ ਗਿਆ ਥਾਈ ਪਲੇਸ 'ਤੇ, ਉਹ ਵਾਲੀ ਰੀਵਿਜ਼ਿਟ ਹੋ ਗਈ, ਠੀਕ ਹੈ। ਪਿਛਲੇ ਹਫ਼ਤੇ, ਪਿਛਲੇ ਮਤਲਬ 2-3 ਹਫ਼ਤੇ ਪਹਿਲਾਂ ਆਊਟਬੈਕ ਸਟੇਕ ਹਾਊਸ ਗਏ ਸੀਗੇ, ਉਹ ਵਾਲੀ ਜਗ੍ਹਾ ਵੀ ਰੀਵਿਜ਼ਿਟ ਹੋ ਗਈ, ਤੁਹਾਨੂੰ ਦਿਖ ਰਿਹਾ ਮਿਰਰ ਵਿੱਚ ਹੈ, ਉਹ ਵਾਲੀ ਜਗ੍ਹਾ ਵੀ ਰੀਵਿਜ਼ਿਟ ਹੋ ਗਈ। ਅਤੇ ਹੁਣ ਕੋਈ ਨਾ ਹੋਰ ਨੈਕਸਟ ਵੀਕਐਂਡ ਵਾਸਤੇ ਇੱਦਾਂ ਹੀ ਕੋਈ ਥਾਵਾਂ ਰੀਵਿਜ਼ਿਟ ਕਰ ਲਾਂ, ਹੈ ਨਾ। ਵਾਟ ਯੂ ਡੂਇੰਗ? ਓਕੇ ਜੀ, ਅਸੀਂ ਘਰ ਆ ਗਏ ਹਾਂ ਵਾਪਸ। ਮਨਪ੍ਰੀਤ ਰਸਤੇ ਵਿੱਚ ਨਾ ਆਪਣੇ ਵਾਸਤੇ ਆਈ ਥਿੰਕ ਗੋਟ ਲੈ ਕੇ ਆਏ ਸੀਗੇ, ਅਤੇ ਗੋਟ ਬਣਾਉਣ ਲੱਗੇ ਤਾਂ ਦੇਖਿਆ ਕਿ ਪਿਆਜ਼ ਤਾਂ ਹੈਗਾ ਹੀ ਨਹੀਂ ਹੈ, ਅਤੇ ਫਿਰ ਹੁਣ ਮਨਪ੍ਰੀਤ ਪਿਆਜ਼ ਲੈਣ ਗਏ ਆ, ਨਾਲ ਆਲੂ ਵੀ ਲੈ ਕੇ ਆਉਣਗੇ, ਬਿਕੋਜ਼ ਆਲੂ ਵੀ ਖਤਮ ਹੈ। ਅੱਜ ਜਦੋਂ ਸਵੇਰੇ ਟੋਸਟ ਬਣਾਇਆ ਸੀ, ਲਾਸਟ ਵਾਲਾ ਆਲੂ ਵੀ ਖਤਮ ਹੋ ਗਿਆ, ਅਤੇ ਬੱਚਿਆਂ ਨੂੰ ਦੇਖ ਲਓ ਵੀ ਇੱਕ ਵਾਰੀ ਕੀ ਕਰ ਰਹੇ ਹਾਂ। ਸਾਰੇ ਸੋਫੇ ਦੇ ਕੁਸ਼ਨ ਇਕੱਠੇ ਕਰਕੇ ਇਹਨਾਂ ਨੇ ਸੋਫਟ ਪਲੇ ਸੋਫਟ ਯਾਰ ਵਾਟ ਆਰ ਯੂ ਡੂਇੰਗ? ਸਾਰੇ ਕਵਰ ਜਿਹੜੇ ਹੈਗੇ ਆ ਉਹ ਸੁੱਕ ਗਏ ਹੋਏ ਆ, ਬਸ ਹੁਣ ਇਹ ਥੋੜਾ ਇੱਥੋਂ ਖੇਲ ਕੇ ਫ੍ਰੀ ਹੋ ਜਾਣ, ਫਿਰ ਇਹਨਾਂ ਤੇ ਕਵਰ ਚੜਾਵਾਂਗੇ ਸਾਰੇ ਅੰਦਰ ਲੈ ਆਏ ਕਵਰ। Thank you.
ਨੂੰ ਕਿਹਾ ਮੈਂ ਕਿਹਾ ਕਿਆਨ ਕਿੰਨਾ ਟਾਈਮ ਹੋ ਰਿਹਾ ਹੈ 8 ਤੇ ਚਲੋ ਅੰਦਰ ਸੌਣ ਚੱਲੀਏ ਤੇ ਕਿਆਨ ਨੇ ਆਪਣਾ ਸਮਾਨ ਚੱਕ ਕੇ ਰੈਡੀ ਹੋ ਗਿਆ ਲੁੱਕ ਆਹ ਵਾਲਾ ਸਮਾਨ ਲੈ ਕੇ ਸੋਣਾ ਹੈ ਇਹਨੇ ਨਾਲ ਨੀ ਨਹੀਂ ਕਰਨੀ ਹੈ ਇੱਦਾਂ ਮਮਾ ਯੈਸ ਸਾਰਾ ਕੈਨ ਯੂ ਕਮ ਐਂਡ ਸਲੀਪ ਵਿਦ ਮੀ ਇਨ ਦਿ ਨਾਈਟ ਆਈ ਵਿਲ ਕਮ ਐਂਡ ਸਲੀਪ ਵਿਦ ਯੂ ਇਨ ਦਿ ਮਿਡਲ ਆਫ ਦਿ ਨਾਈਟ ਓਕੇ ਚਲੋ ਦੋਨੋਂ ਜਾਣੇ ਅੰਦਰ ਆ ਮੈਂ ਇੱਕ ਹੋਰ ਡੱਬਾ ਪੈਕ ਕਰ ਲਿਆ ਸਿਰਫ ਗਲਾਸ ਦਾ ਸਮਾਨ ਹੀ ਹੈ ਓਏ ਮੈਂ ਉਹੀ ਮਨਪ੍ਰੀਤ ਨੂੰ ਕਹਿ ਰਹੀ ਸੀ ਕਿ ਮੈਨੂੰ ਲੱਗਦਾ ਹੈ ਗਲਾਸ ਦਾ ਜਿਹੜਾ ਸਮਾਨ ਆ ਉਹਨਾਂ ਦੇ 3 ਡੱਬੇ ਹੋ ਜਾਣੇ ਆ ਤੇ ਇਹ 3 ਡੱਬੇ ਆਪਾਂ ਫਰਾਈਡੇ ਨੂੰ ਦੀਦੀ ਵੱਲ ਛੱਡ ਆਣੇ ਆ ਮੈਂ ਹੁਣੇ ਜਦੋਂ ਗਲਾਸਿਸ ਪੈਕ ਕਰ ਰਹੀ ਸੀਗੀ ਨਾ ਮੇਰਾ ਨਾ ਆਲਮੋਸਟ ਮਨ ਇੰਨਾ ਭਰ ਗਿਆ ਮੈਂ ਸੋਚ ਰਹੀ ਸੀ ਮੈਂ ਕਿਹਾ ਇੱਕ ਇੱਕ ਕੈਬਨਿਟ ਨਾ ਕਿੱਥੋਂ ਕਿੱਥੋਂ ਕਿਹੜਾ ਕਿਹੜਾ ਸਮਾਨ ਖਰੀਦ ਕੇ ਕਿੱਦਾਂ ਕਿੱਦਾਂ ਰੱਖਿਆ ਮੈਨੂੰ ਇੱਕ ਇੱਕ ਮੈਮਰੀ ਆ ਰਹੀ ਸੀਗੀ ਮੈਨੂੰ ਇੱਕ ਇੱਕ ਮੈਮਰੀ ਆ ਰਹੀ ਸੀ ਕਿ ਮੈਂ ਮਨਪ੍ਰੀਤ ਨੂੰ ਕਹਿ ਸੀ ਮਨਪ੍ਰੀਤ ਆ ਚੱਕ ਕੇ ਇੱਥੇ ਰੱਖੋ ਉਹ ਚੱਕ ਕੇ ਉੱਥੇ ਰੱਖੋ ਹਾਂ ਮੈਨੂੰ ਲੱਗ ਰਿਹਾ ਮੇਰੇ ਕੋਲ ਨਾ ਆਈਫੋਨ 6s ਹੈਗਾ ਆ ਵਾਲਾ ਮੈਂ ਸੋਚ ਰਹੀ ਹਾਂ ਉਨੀ ਦੇਰ ਮੈਨੂੰ ਇਹਦੇ ਤੋਂ ਰਿਕਾਰਡਿੰਗ ਕਰਨੀ ਪੈਣੀ ਯਾਰ ਕਿਆਨ ਸੀਰੀਅਸਲੀ ਲੁੱਕ ਐਟ ਹਿਮ ਇਹਦੇ ਨਾਲ ਕਿੱਦਾਂ ਸੋਏਗਾ ਕਿਆਨ ਆ ਨਾ ਮੇਰੀ ਕੁੱਕੀ ਜੀ ਨਿੱਕੀ ਜੀ ਮੇਰੀ ਗੋਦੀ 'ਚ ਲੇਟੀ ਹੋਈ ਹੈ ਸੌਣ ਵਾਸਤੇ ਅਤੇ ਉਹਦਾ ਪਿੱਛੇ ਆਪਣਾ ਸਮਾਨ ਜਿਹੜਾ ਲੈ ਕੇ ਆਇਆ ਨਾਲ ਸਵਾਉਣ ਵਾਸਤੇ ਚਲੋ ਅੱਜ ਦਾ ਦਿਨ ਕਰਦੇ ਹਾਂ ਰੈਪ ਅਪ ਕੱਲ੍ਹ ਮਿਲਾਂਗੇ ਤੁਹਾਨੂੰ ਨਵੇਂ ਦਿਨ ਦੇ ਨਾਲ ਉਨੀ ਦੇ ਵਾਸਤੇ ਤੁਸੀਂ ਸਾਰੇ ਜਾਣੇ ਆਪਣਾ ਬਹੁਤ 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 ਖਿਆਲ ਰੱਖਣਾ ਆਈ ਲਵ ਯੂ ਆਲ ਟੇਕ ਕੇਅਰ ਐਂਡ ਕੀਪ ਸਪੋਰਟਿੰਗ ਗੁੱਡ ਨਾਈਟ